बिस्मिल्लाह रहमान रहीम, अस्सलाम वालेकुम मेरे बहन भाइयों, उम्मीद करता हूँ ठीक होंगे। अल्लाह ताला आपको अपने हिफ्ज़ में रखे, खुश रहें, आबाद रहें। अल्लाह ताला आपकी दिली मुरादें पूरी करता रहे। तो आज मैं जा रहा हूँ काम के लिए, तो आपको दिखाता हूँ मशीन वगैरह। ये जो मशीन है साढ़े फुलियाँ वाली, यह किस तरह साफ करने हैं, ताकि मारे सुबह अजकल बारिशों दिन ने नमक होंगे खाने नमक ना सारे काफ़ी सारी खराब हो जाती है। सारी सुबह जो उठ के देखिए ना तो जनाब नमक ना सारा खराब हो जाता, फिर दोबारा काफ़ी देर सफाई करने, सफाई करके फिर लैके जाने बाहर। तो चलो ऐसी सफाई वगैरह करना, मैं सफाई करके तो बाहर लैके जाने। तो अज तो अपने भैन भरा बाहर का अपना व्यू देंगे, बाहर किस तरह अं कम करने, किमें साढ़ा काम होंगे, कारोबार होंगे, तो कि पिंड जाने अं बाहर पिंड जावे। घटा बहुत ज्यादा नमक ना, मशीन खराब ही हो जाएगा नमक है कि तो फसल है उतरे। कल उतर बारिश हो जाए तो वैसे सारा चिकना हो जाता, फिर सफाई करनी होती दोबारा। मैं मकई तौर 20 किलो दाने होंगे छापर च ना, पैके बच्चे 20 किलो दाने होंगे ने, तो लैके आई है। तो फिर मकई दाने होंगे 20 किलो ना, तो यह छापड़े च पाने कप का हिसाब जो छाप कप मिन के तो पाई देने, लैके चाहिए कि किन्ने पाए ने, किन्ने पाए ने, मैं पता हो कि बेची है, मैं किन्ने किलो खरी है। मैं बिस्मिल्लाह रहमान रहीम इंशाअल्लाह बहुत बुला दी टाफी अम्मी बाहर गली च लगी दी फरान दाने खिला रहे हो कट्ठे कर, बच्चे ने दाने खिला रहे हैं। हाँ जी बच्चे ने दाने खिला रहे थे, वैसे वो कट्ठे कर चला वो कट्ठे करके पा रही है, दुध रखे तो दुध भी खा करी। हाँ जी दुध सुबह सुबह गर्म कर रही है, बच्चे दुध है ये गर्म करके देना बच्चा ना। तो चलो ठीक है, मैं रेडी रूडी तैयार की है और चाह चाह नहीं बनानी है, चलो ठीक है कोई नहीं है। अच्छा मैं रेडी खरी खरी की उ जा रही है मेरे मगर, कहती है मैं मगर नाल जाना रेडी दे, तू मेरे नाल जाना कितने ना जी ना ऐसे नहीं, आप घर चलो ठीक है, आपने घर जाना। तो मैं जा रहा फिर, बैटरी मेरी इतने रह गई रेडी, मैं उसे अगे खिला रहा है, तो बैटरी चुके मैं ला रहा हूँ। चलो ठीक है चलो मैं जाना है, पता नहीं कि पिंड जाना दूर जाना, तो सब्जी सुब्जी जामना होगा मकानी को की मंगाना होगा मैं नहीं पता, मेरे जामन ने हाथ लगना या नहीं लगना, लिया देगा तो पका लेंगे, नहीं लिया देगा तो फिर नहीं पकती, तो फिर मैं अगर दूर निकल आऊंगा तो करना फिर मनु नहीं पता की करना। चलो ठीक है फिर आएगा तो मंगा ओनू कर लिए। चलो मैं पुत्र घर है, आ मगरी आंदी है, चलो मैं बेटा वो भी कहंदे मैं भी जाना, हां हां सी थोड़ी रेडी ते बैग नाल जाना है। दस रुपए फुल दे रहे हैं सरवीर खान साहब, दस रुपए अपने मुसवा भाई कलोना अभी जवार के फुले लेने और नमक नमक पूरा ही है, पूरा ही नमक वैसे अच्छे ने यार
ਤੁਸੀਂ ਵੀ ਜਿੰਨੇ ਯੂਟਿਊਬਰ ਜਿੰਨੇ ਨੇ ਮੁਹੱਬਤ ਕਰਦੇ ਹੋ ਨਾ ਸਾਰੇ ਆ ਕੇ ਇਹਦੇ ਕੋਲੋਂ ਨਾਲੇ ਫੁੱਲੇ ਖਾਓ ਨਾਲੇ ਨਾਲੇ ਨੂੰ ਮੁਬਾਰਕਬਾਦ ਦਿਓ ਯਾਰ ਨਵੀਂ ਮਸ਼ੀਨ ਲਈ ਆ ਭਰਾ ਨੇ ਔਰ ਬਹੁਤ ਅੱਛਾ ਦਾ ਕਾਰੋਬਾਰ ਚੱਲ ਰਿਹਾ ਹੈ ਇਹ ਪਰਿਵਾਰਿਕ ਮਸ਼ੀਨ ਮੈਂ ਪਹਿਲਾਂ ਤੇ ਆਪਣੇ ਵੀਡੀਓ ਦੱਸ ਰਿਹਾ ਹਾਂ ਅੱਛਾ ਜੀ ਚਲੋ ਭਰਾ ਜੀ ਅੱਲਾਹ ਤਾਲਾ ਕਾਮਯਾਬ ਕਰੇ ਇਹਨਾਂ ਨੂੰ ਅੱਲਾਹ ਤਾਲਾ ਇਹਨਾਂ ਦੇ ਕਰਮ ਕਰੇ ਅੱਲਾਹ ਤਾਲਾ ਇਹਨਾਂ ਦੀ ਰੋਜ਼ੀ 'ਚ ਬਰਕਤ ਅਤਾ ਫਰਮਾਏ ਤੇ ਅਸੀਂ ਵੀ ਅੱਜ ਪਹਿਲੇ ਦਿਨ ਬਿਸਮਿਲ੍ਲਾ ਕੀਤੀ ਆ ਇਹਨਾਂ ਕੋਲ 10 ਰੁਪਏ ਦੇ ਫੁੱਲੇ ਲੈਣੇ ਤੇ ਖਾ ਰਹੇ ਹਾਂ ਬੜਾ ਮਜ਼ਾ ਆ ਰਿਹਾ ਆਮੀਨ ਪਤਾ ਮਸ਼ੀਨ ਮੈਂ ਰੱਖੀ ਹੈ ਵੈਸੇ ਇਹਨਾਂ ਦੇ ਸਾਹਮਣੇ ਪਹਿਲੀ ਵਾਰੀ ਮੈਂ ਪਹਿਲੇ ਦਿਨ ਹੋਇਆ ਪਹਿਲੇ ਦਿਨ ਹੀ ਖਾਦੇ ਨੇ ਮੈਨੂੰ ਮਹੀਨਾ ਹੋ ਗਿਆ ਕੰਮ ਕਰਦੇ ਮਜ਼ਾ ਆ ਗਿਆ ਜ਼ਬਰਦਸਤ ਯਾਰ ਬਈਓ ਤੁਸੀਂ ਦੇਖ ਸਕਦੇ ਹੋ ਮੈਂ ਆਪਣੀ ਰੇੜੀ ਹੁਣ ਅੱਗੇ ਰੇੜ ਕੇ ਲੈ ਕੇ ਜਾ ਰਿਹਾ ਕਿ ਪਿੰਡ ਦੂਸਰੇ ਪਿੰਡ ਲੈ ਕੇ ਜਾ ਰਿਹਾ ਕਾਫੀ ਟਾਈਮ ਹੋ ਗਿਆ ਤੇ ਦੇਖ ਸਕਦੇ ਹੋ ਮੈਂ ਚਲੋ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂ ਅਤੇ ਆਹ ਖਾਨ ਸਾਹਿਬ ਨੂੰ ਫੁੱਲੇ ਦਿੱਤੇ ਹੈਗੇ ਨੇ ਖਾਨ ਸਾਹਿਬ ਸਾਡੇ ਇੱਧਰ ਦਾ ਲਾਹੌਰ ਮੱਥੇ ਲੰਡਾ ਤੋ ਲੰਡਾ ਵੇਚਦੇ ਪਏ ਆ ਜਨਾਬ ਦੇਖ ਸਕਦਾ ਖਾਨ ਸਾਹਿਬ ਕਿਤਨੀ ਠੰਡੀ ਠੰਡੀ ਜਗ੍ਹਾ 'ਤੇ ਬੈਠਾ ਹੈ ਹਾਂ ਪਿੱਛੋਂ ਠੰਡੀ ਹਵਾ ਆ ਰਹੀ ਹੈ ਇੱਧਰ ਬੈਠਾ ਲੰਡਾ ਲਗਾਇਆ ਹਾਂ ਯਾਰ ਇਹ ਲੰਡਾ ਨਹੀਂ ਹੈਗਾ ਦੂਸਰਾ ਬਾਜ਼ਾਰ ਦਾ ਮਾਲ ਰੋਲ ਗਿਆ ਹੈ ਹਲੇ ਨਹੀਂ ਯਾਰ ਲੰਡਾ ਤਾਂ ਆਉਣਾ ਸਿਆਲ ਸਰਦੀਆਂ 'ਚ ਬਿਲਕੁਲ ਠੀਕ ਹੈ ਦੇਖ ਸਕਦੇ ਹੋ ਅਤੇ ਪਿੱਛੋਂ ਬੜੀ ਸੋਹਣੀ ਠੰਡੀ ਹਵਾ ਆ ਰਹੀ ਹੈ ਉਹ ਦੂਰ ਟੂਬਲ ਚੱਲ ਰਿਹਾ ਖਾਨ ਸਾਹਿਬ ਤੁਸੀਂ ਨਹਾ ਕੇ ਵੀ ਆਉਂਦੇ ਹੋ ਟੂਬਲ ਤੋਂ ਤੁਸੀਂ ਦੇਖ ਸਕਦੇ ਹੋ ਮੈਂ ਪਿੰਡ ਆਇਆ ਹੋਇਆ ਅਤੇ ਇਹ ਪਿੰਡ ਅੱਗੇ ਕਾਫੀ ਦੂਰ ਹੀ ਮੇਰੇ ਤੋਂ ਉੱਥੇ ਮੈਂ ਲਾ ਕੇ ਆਇਆ ਖੁੱਲ੍ਹੇ ਅਤੇ ਬੱਚੇ ਲੈ ਕੇ ਖਾ ਰਹੇ ਨੇ ਮਾਸ਼ਾ ਅੱਲਾ ਬੰਦੇ ਨੇ ਦੇਖ ਸਕਦੇ ਹੋ ਸਾਡੇ ਮਸ਼ੀਨ ਚੱਲਦੀ ਪਈ ਹੈ ਤੇ ਕੰਮ ਕਰਨੇ ਪਏ ਆ ਫੈਕਟਰੀ ਹੈਗੀ ਆ ਫੁੱਲਿਆਂ ਵਾਲੀ ਬਹਿਣ ਭਾਈ ਮੈਂ ਭਰਾ ਦੇਖ ਕੇ ਮੈਂ ਅਗਲੇ ਪਿੰਡ ਜਾ ਰਿਹਾ ਅਤੇ ਬੜੇ ਖੂਬਸੂਰਤ ਵਿਊ ਨਾਲ ਲੈ ਰਿਹਾ ਦੇਖੋ ਤੀਸਰਾ ਮੇਰਾ ਦੂਸਰਾ ਤੀਸਰਾ ਪਿੰਡ ਹੈਗਾ ਨਾਲ ਇਹ ਪਿੰਡ ਇੱਥੋਂ ਚੱਲ ਕੇ ਮੈਂ ਜਾਣਾ ਅਤੇ ਇਹ ਵੀ ਅੱਗੇ ਪਿੰਡ ਹੈਗਾ ਕੋਲ ਨਹੀਂ ਸਜਦਾ ਇੱਧਰ ਵੀ ਜਾਣਾ ਸਜਾਣਾ ਪਿੰਡ ਅਤੇ ਮਾਸ਼ਾਅੱਲਾ ਵਿਊ ਵੀ ਨਾਲਾਂ ਮੈਂ ਵੇਖ ਰਿਹਾ ਚੈੱਕ ਲਾ ਰਿਹਾ ਤੁਹਾਨੂੰ ਇੱਧਰ ਵੀ ਦੇਖ ਸਕਦੇ ਤੁਸੀਂ ਸੂਰਜ ਥੱਲੇ ਜਾ ਰਿਹਾ 6:30 ਹੋ ਗਏ ਨੇ ਅਤੇ ਭੈਣ ਭਰਾਓ ਰਾਤ ਕਾਫੀ ਹੋ ਚੁੱਕੀ ਹੈ ਤੇ ਹਾਲੇ ਮੈਂ ਖਾਣਾ ਵਗੈਰਾ ਖਾਣਾ ਹੈਗਾ ਪਕਾਏ ਨੇ ਚਾਹ ਪਕਾਏ ਨੇ ਚਾਹ ਮੈਨੂੰ ਡੀਕ ਨੇ ਇੰਤਜ਼ਾਮ ਮੈਂ ਕਰ ਕੇ ਉਹ ਸਬਜ਼ੀ ਨਹੀਂ ਲਿਆ ਕੇ ਤੇ ਬੱਚਿਆਂ ਨੇ ਹੁਣ ਚਾਵਲ ਵਗੈਰਾ ਨੇ ਬਣਾ ਲਏ ਤੇ ਚਾਵਲ ਖਾਵਾਂਗੇ ਤੇ ਦੇਖ ਸਕਦੇ ਹੋ ਟਾਈਮ ਵੀ ਹੋ ਗਿਆ ਸੁਬਹਾ ਮੈਂ ਨਿਕਲਿਆ ਹਾਂ 10-11 ਵਜੇ ਨਿਕਲਿਆ ਹਾਂ ਤੇ 9:30 ਹੋ ਗਏ ਹੋ ਚੱਲ ਰਹੇ 9:30 ਵਜੇ ਮੈਂ ਆਇਆ ਤੇ ਭੈਣ ਭਰਾ ਅੱਜ ਤੁਹਾਡੇ ਨਾਲ ਸ਼ੇਅਰ ਕਰਨ ਦਾ ਮਕਸਦ ਆਇਆ ਸੀ ਸਾਡਾ ਕਈ ਭੈਣ ਭਰਾ ਮੈਨੂੰ ਕਮੈਂਟ ਕਰਦੇ ਸੀ ਮੈਂ ਪੁੱਛਦੇ ਸੀ ਕਿ ਮੁਸਾ ਭਾਈ ਤੁਸੀਂ ਆਪਣੇ ਮੁਕੰਮਲ ਬਲੌਗ ਸਾਨੂੰ ਦੱਸੋ ਤੁਹਾਡਾ ਕਾਰੋਬਾਰ ਦਾ ਕੰਮ ਦਾ ਮੁਕੰਮਲ ਬਲੌਗ ਕੀ ਹੁੰਦਾ ਤੁਹਾਡਾ ਕੀ ਆਪਣਾ ਤੁਸੀਂ ਮੁਕੰਮਲ ਵੀਡੀਓ ਦੱਸੋ ਤੁਸੀਂ ਕੀ ਕਰਦੇ ਹੋ ਕਿੰਨੇ ਤੁਹਾਡੀ ਦਿਹਾੜੀ ਲੱਗਦੀ ਹੈ ਕਿੰਨੀ ਦਿਹਾੜੀ ਹੁੰਦੀ ਹੈ ਅਤੇ ਮੈਂ ਤਾਂ ਇਹ ਮੇਰੇ ਭੈਣ ਭਰਾ ਉਹ ਮੇਰੀ ਰਾਸ ਹੈਗੀ ਹੈ ਗੈਸ ਦੇ ਮਕਾਈ ਦੇ ਪੈਸੇ ਅਲੱਗ ਕੱਢ ਕੇ ਅਤੇ ਇਹ ਮਾਸ਼ਾਅੱਲਾ ਮੇਰਾ 600 ਜਾਂ 700 ਰੁਪਇਆ ਮੇਰਾ ਅੱਲਾ ਤਾਲਾ ਮੈਨੂੰ ਬਚਾ ਦਿੱਤਾ ਮੇਰੀ ਦਿਹਾੜੀ ਲੱਗੀ ਹੈ 600 ਰੁਪਏ 650 ਰੁਪਇਆ ਹੈ ਬੜਾ ਸ਼ੁਕਰ ਹੈ ਗਰਮੀ ਬਹੁਤ ਜ਼ਿਆਦਾ ਜਿਉਂ ਜਿਉਂ ਮੌਸਮ ਤਬਦੀਲ ਹੋਏਗਾ ਨਾ ਤੇ ਹੋ ਸਕਦਾ ਅੱਲਾ ਤਾਲਾ ਸਾਰੇ ਕੰਮ ਚ ਬਰਕਤ ਪਾਣੀ ਗਰਮੀ ਇੰਨੀ ਕਿ ਸ਼ਦੀਦ ਗਰਮੀ ਬਹੁਤ ਜ਼ਿਆਦਾ ਹੈਗੀ ਹੈ ਤੇ ਫਿਰ ਉਹ ਇਹ ਮਕਈ ਦੇ ਫੁੱਲੇ ਲੋਕ ਘੱਟ ਸ਼ੌਕ ਕਰਦੇ ਨੇ ਜ਼ਿਆਦਾ ਪਾਣੀ ਵਗੈਰਾ ਪੀਂਦੇ ਨੇ ਤੇ ਮਾਸ਼ਾਅੱਲਾ ਅੱਲਾ ਤਾਲਾ ਦਾ ਬੜਾ ਸ਼ੁਕਰ ਹੈ ਅੱਲਾ ਤਾਲਾ ਆਸਾਨ ਹੈ ਤੇ ਅੱਜ ਦੀ ਸਾਡੀ ਇਹ ਕਮਾਈ ਹੈਗੀ ਹੈ ਤੇ ਬਸ ਮੈਨੂੰ ਇਹ ਤੁਹਾਨੂੰ ਆਪਣੇ ਹਿਫਜ਼ਮਾਂ ਵਿੱਚ ਰੱਖੇ ਖੁਸ਼ ਰਹੋ ਆਬਾਦ ਰਹੋ ਮੇਰੇ ਭੈਣ ਭਰਾ ਜਿੱਥੇ ਵੱਸਦੇ ਪਏ ਨੇ ਵੱਸਦੇ ਹੱਸਦੇ ਰਹੋ ਤੇ ਇਹਦੇ ਨਾਲ ਮੈਨੂੰ ਇਜਾਜ਼ਤ ਦਿਓ ਅੱਲਾ ਹਾਫਿਜ਼।